नमस्कार, दैनिक सभी का बहुत बहुत स्वागत है। आरएसपुरा अखनूर की सड़कों पर ही बस उतरते ही एक बवाल सामने आया। ट्रांसपोर्टर्स के चलते कहीं ना कहीं गुस्सा उनका सामने आया, जिसके चलते कल ट्रांसपोर्टर्स ने प्रदर्शन किया, टायर जलाकर अपना रोष प्रदर्शन किया और आज चक्का जाम का आह्वान किया। आपने देखा, चक्का जाम हुआ तो सही, चक्का जाम यानी कि लोगों की जिंदगी का रुक जाना। वहीं पर दूसरी तरफ कहेंगे, कुछ देर पहले की अगर बात करें तो डिवकान से ट्रांसपोर्टर्स की बात हुई है और कहीं ना कहीं ये कहेंगे जम्मू की जनता के लिए खुशखबरी है कि दो दिन के लिए फिलहाल उस जो प्रोटेस्ट था, प्रदर्शन था, उसे चक्का जाम को डेफर किया गया, वापस नहीं लिया गया। पर सुबह की अगर बात करें, जम्मू म्यूनसिपल कॉरपोरेशन में भी इनका डेपुटेशन गया था, क्या वहां पर वार्तालाप हुई, आखिर क्या आपत्ति है। एक तरफ जनता के व्यूज जो आ रहे, रुझान जो आ रहे, जनता खुश है कि बसेस चल रही है, पर वहीं दूसरी तरफ ट्रांसपोर्टर्स कह रहे हैं हमारी रोजी रोटी पर बनाइए। इस दोनों के बीच में किस तरह से प्रशासन एक ब्रिज का काम करेगा, एक तरफ जनता दूसरी तरफ ट्रांसपोर्टर्स है, किस तरह से एक ब्रिज का काम करके दोनों के मुद्दों को हल कर गया। चलिए, समय हमारे साथ आज जम्मू एंड कश्मीर ट्रांसपोर्ट वेलफेयर एसोसिएशन के चेयरमैन है अजीत सिंह जी से, हमेशा टेबल टॉक पर विश्वास करते हैं। चलिए इनसे बात करें। सर, स्वागत है पहले आपका। ਲਕਸ਼ਮੀ ਜੀ, ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰ ਲੈਣ ਵਾਸਤੇ ਆਏ ਹੋ, ਕਿਉਂਕਿ ਤੁਸੀਂ ਉਹ ਜਿਹੜੀ ਹੋ ਜਿਹੜੀ ਸਾਡੀ ਗੱਲ ਸਰਕਾਰ ਦੇ ਦਰਬਾਰੇ ਪੁੱਛਦੀ ਹੈ। ਪਹਿਲਾਂ ਮੈਂ ਘੱਟ ਪੁੱਛਦੀ ਸਰ ਜੀ, ਤੁਹਾਡੀ ਜ਼ਿਆਦਾ ਪੁੱਛਦੀ ਹੈ ਦੇਖਿਆ, ਹਾਂ ਤੁਹਾਡੀ ਟੇਬਲ ਬੜਾ ਜ਼ਬਰਦਸਤ ਹੈ, ਜਿੱਥੇ ਗੱਲ ਪੁੱਛਦੀ ਵੀ ਉਹ ਹਾਲ ਵੀ ਹੁੰਦਾ ਸਰ। ਦੇਖੋ, ਮਸਲਾ ਦੇ ਲਾਸਟ ਜਾ ਕੇ ਟੇਬਲ ਤੇ ਹੀ ਹੱਲ ਹੋਣਾ ਨਾ, ਚਾਹੇ ਉਹ ਅਸੀਂ ਲੜ ਝਗੜ ਕੇ ਟੇਬਲ ਤੇ ਬੈਠ ਜਾਈਏ ਜਾਂ ਲੜ ਝਗੜਨ ਤੋਂ ਪਹਿਲੇ ਬੈਠ ਜਾਈਏ ਨਾ। ਅੱਜ ਸਵੇਰੇ ਵੀ ਅਸੀਂ ਪਹਿਲ ਕੀਤੀ ਸੀ ਟੇਬਲ ਤੇ ਜਾਣ ਦੀ, ਚਲੋ ਉਹ ਗੱਲਬਾਤ ਕਰਦੇ ਹਾਂ। ਪਹਿਲੇ ਮੈਂ ਦੱਸਦੇ ਹਾਂ ਕਿ ਅਸੀਂ ਸਮਾਰਟ ਸਿਟੀ ਦੇ ਜਾਂ ਈ ਬਸਿਸ ਦੇ ਵਿਰੋਧ ਵਿੱਚ ਨਹੀਂ ਹਾਂ। ਅਸੀਂ ਵੀ ਡਿਵੈਲਪਮੈਂਟ ਨੂੰ ਪਸੰਦ ਕਰਦੇ ਹਾਂ, ਚਾਹੁੰਦੇ ਹਾਂ ਡਿਵੈਲਪਮੈਂਟ ਹੋਏ, ਮਗਰ ਐਸਾ ਨਹੀਂ ਹੋਏ ਨਾ ਕਿ ਕਿਸੇ ਦੀ ਰੋਜ਼ੀ ਰੋਟੀ ਨੂੰ ਤੁਸੀਂ ਛੀਨ ਕੇ, ਕਿਸੇ ਦੀ ਰੋਜ਼ੀ ਰੋਟੀ ਖਤਮ ਕਰਕੇ ਤੁਸੀਂ ਕਿਸੇ ਹੋਰ ਨੂੰ ਫਾਇਦਾ ਦਿਓ। ਜਿਨ੍ਹਾਂ ਬੰਦਿਆਂ ਨੇ ਅੱਜ ਪਿਛਲੇ 50-60 ਸਾਲ ਪੁਰਾਣੇ ਟਰਾਂਸਪੋਰਟਰ ਹਨ, ਜਿਨ੍ਹਾਂ ਨੇ ਬਾਰਡਰਾਂ ਤੱਕ ਜਿਹੜੇ ਜਾਂਦੇ ਨੇ, ਬਾਰਡਰਾਂ ਤੋਂ ਪਬਲਿਕ ਨੂੰ ਲਿਆ ਕੇ ਸਿਟੀ ਕੰਮ ਕਰਕੇ ਫਿਰ ਸ਼ਾਮੀ ਜਾ ਕੇ ਛੱਡਦੇ ਹਨ, ਉਹਨਾਂ ਦਾ ਵੀ ਥੋੜ੍ਹਾ ਜਿਹਾ ਰੋਜ਼ੀ ਰੋਟੀ ਦਾ ਧਿਆਨ ਰੱਖਣਾ ਚਾਹੀਦਾ। ਜਦੋਂ ਈ ਬਸਿਸ ਆਈਆਂ, ਐਕਚੁਅਲੀ ਸਮਾਰਟ ਸਿਟੀ ਦੇ ਪ੍ਰੋਜੈਕਟ ਤੋਂ ਪਹਿਲੇ ਸਰਵੇ ਪੂਰਾ ਹੋਇਆ ਹੋਣਾ ਚਾਹੀਦਾ ਸੀ ਕਿ ਕਿੱਥੇ ਕਿੰਨੀਆਂ ਕੁ ਬੱਸਾਂ ਦੀ ਜ਼ਰੂਰਤ ਹੈ। ਅੱਜ ਅਗਰ ਤੁਸੀਂ ਇਹ ਪੱਕਾ ਕੁਐਸਚਨ ਕਰੋਗੇ ਕਿ ਉਹ ਏਸੀ ਬੱਸਿਸ ਹਨ, ਅਗਰ ਸਾਡੀਆਂ ਬੱਸਾਂ 35-35, 40-40, 50-50 ਲੱਖ ਦੀਆਂ ਬਣ ਰਹੀਆਂ, ਤਾਂ ਕਿਸੇ ਨੂੰ ਫਰਕ ਨਹੀਂ ਪੈਂਦਾ 5 ਲੱਖ ਰੁਪਏ ਦਾ ਏਸੀ ਲਾਉਣ ਨੂੰ ਵੀ। ਡਿਪੈਂਡ ਕਰਦਾ ਕਿ ਰਿਕੁਆਇਰਮੈਂਟ ਕਿਹੋ ਜਿਹੀ ਹੈ, ਜਿਸ ਹਿਸਾਬ ਦੀ ਰਿਕੁਆਇਰਮੈਂਟ ਹੈ, ਜਿਸ ਹਿਸਾਬ ਦਾ ਫੇਅਰ ਹੈ ਭਾੜੇ ਨੂੰ। ਤੁਸੀਂ ਵੇਖਿਆ ਹੋਣਾ ਪਿਛਲੇ 3-4 ਸਾਲਾਂ ਦੇ ਵਿੱਚ ਸਾਡੇ ਭਾੜੇ ਵੀ ਬਿਲਕੁਲ ਨਹੀਂ ਵਧੇ, ਔਰ ਤੇਲ ਦੀਆਂ ਕੀਮਤਾਂ ਕਿੱਥੇ ਦੀਆਂ ਕਿੱਥੇ ਪਹੁੰਚ ਗਈਆਂ, ਪਾਰਟਸ ਕਿੱਥੇ ਪਹੁੰਚ ਗਏ ਨਾ। ਮਗਰ ਫਿਰ ਵੀ ਅਸੀਂ ਸਰਕਾਰ ਦੇ ਮੁੰਡੇ ਨਾਲ ਮੁੰਡਾ ਮਿਲਾ ਕੇ ਚੱਲਦੇ ਹਾਂ ਕਿ ਚੱਕਾ ਚਲਾ ਰਹੇ ਹਾਂ, ਚੱਕਾ ਚਲਾਉਂਦੇ ਹਾਂ, ਨਿਤ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ, ਸਰਕਾਰ ਦੀ ਜ਼ਰੂਰਤ ਪੈਂਦੀ ਹੈ। ਔਰ ਅਸੀਂ ਧੰਨਵਾਦ ਵੀ ਕਰਾਂਗੇ ਕਿ ਪਿਛਲੇ ਸਾਲ 1.5 ਸਾਲ ਲਈ ਸਾਡੇ ਬੜੇ ਕੰਮ ਜਿਹੜੇ ਪੈਂਡਿੰਗ ਮੁੱਦੇ ਸਨ ਹੋਏ ਵੀ ਹਨ। ਅਸੀਂ ਉਸੇ ਤਰਜ਼ 'ਤੇ ਚੱਲ ਕੇ ਅਸੀਂ ਟੇਬਲ 'ਤੇ ਬਹਿ ਕੇ ਜਿਹੜੀਆਂ ਬੱਸਾਂ ਆਈਆਂ ਸਨ, 70 ਦੇ ਆਸ ਪਾਸ ਬੱਸਾਂ ਆਈਆਂ ਸਨ, ਅਸੀਂ ਬਹਿ ਕੇ ਹੰਗਰੀ ਰੂਟ, ਉਹਨਾਂ ਦੇ ਮੋਟਰ ਵਹੀਕਲ ਡਿਪਾਰਟਮੈਂਟ ਦੇ ਵੀ ਕੁਛ ਬੰਦੇ ਲਏ, ਅਸੀਂ ਹੰਗਰੀ ਰੂਟ ਕੱਢੇ, ਜਿਹੜੇ ਰੂਟ ਪਿਛਲੇ 2020 ਔਰ 2021 ਦੇ ਵਿੱਚ ਜਦ ਕਰੋਨਾ ਦੀ ਲਹਿਰ ਆਈ ਸੀ, ਉਸ ਵਕਤ ਬਹੁਤ ਸਾਰੀਆਂ, 2 ਸਾਲ ਵੇਖਿਆ ਹੋਣਾ ਤੁਸੀਂ, ਫਸਟ ਸੈਕਿੰਡ ਥਰਡ ਵੇਵ ਆਈ, ਬਹੁਤ ਸਾਰੀ ਗੱਡੀਆਂ ਦੇ ਡਾਕੂਮੈਂਟਸ ਨਹੀਂ ਬਣ ਪਾਏ, ਬਹੁਤ ਸਾਰੇ ਰੂਟ ਜਿਹੜੇ ਸਨ ਉਹ ਵਕੇਟ ਹੋ ਗਏ, ਉਹ ਖਾਲੀ ਹੋ ਗਏ, ਕਿਉਂਕਿ ਗੱਡੀਆਂ ਦਾ ਕੰਮ ਹੀ ਨਹੀਂ ਰਿਹਾ, ਗੱਡੀਆਂ ਖਤਮ ਹੋ ਗਈਆਂ।
ਸੋ ਅਸੀਂ ਉਹਨਾਂ ਨੂੰ 50 ਦੇ ਆਸ ਪਾਸ ਉਹ ਹੰਗਰੀ ਰੂਟ ਦਿੱਤੇ, ਕਿਉਂਕਿ ਸਾਡੀ ਸੋਚ ਦੇ ਅਨੁਸਾਰ ਅਗਰ ਸਰਕਾਰ ਨੇ ਗੱਡੀਆਂ ਲਿਆਂਦੀਆਂ ਨਾ, ਸਰਕਾਰ ਜਨਤਾ ਦੀ ਸਹੂਲੀਅਤ ਦੇ ਲਈ ਗੱਡੀਆਂ ਲੈ ਕੇ ਆਈ ਦੀ ਹੈ, ਨਾ ਕਿ ਉਹਨਾਂ ਗੱਡੀਆਂ 'ਚੋਂ ਪੈਸੇ ਕਮਾਉਣ ਅਸੀਂ ਤਾਂ ਬਿਜ਼ਨਸ ਕਰਨ ਅਸੀਂ ਲੈ ਕੇ ਆਈ ਦੀ ਹੈ ਨਾ। ਚਲੋ ਘਰੋਂ ਪੈਸੇ ਲੱਗਣੇ ਨਹੀਂ ਚਾਹੀਦੇ, ਮਗਰ ਪ੍ਰੋਫਿਟ ਵੀ ਨਹੀਂ ਦੇਖਣਾ ਚਾਹੀਦਾ ਨਾ। ਉਹ ਜ਼ਰੂਰੀ ਹੈ ਕਿ ਤੁਸੀਂ ਆਵਾਮ ਉਸ ਲਾਸਟ ਮਾਈਲ ਤੱਕ, ਜਿੱਥੇ ਆਵਾਮ ਹੈ ਉੱਥੇ ਤੱਕ ਗੱਡੀਆਂ ਪਹੁੰਚਾਓ। ਅਸੀਂ 50 ਦੇ ਆਸ ਪਾਸ ਜਦ ਇਹਨਾਂ ਨੂੰ ਰੂਟ ਦਿੱਤੇ, 2-3-4 ਰੂਟਾਂ 'ਚ ਇਹਨਾਂ ਗੱਡੀਆਂ ਥੋੜ੍ਹੇ ਦਿਨ ਚਲਾਈਆਂ ਵੀ। ਕੁਛ ਰੂਟਸ 'ਤੇ ਇਹਨਾਂ ਨੇ ਇੱਛਾ ਜ਼ਾਹਿਰ ਕੀਤੀ, ਉੱਥੇ ਸਾਡੇ ਪ੍ਰਧਾਨ ਸਾਹਿਬਾਨਾਂ ਨੇ ਨਾਲ ਬੈਠ ਕੇ ਹਰ ਇੱਕ ਰੂਟ 'ਤੇ ਗੱਡੀਆਂ ਚਲਾਈਆਂ, ਮਗਰ ਉਸ 'ਤੇ ਦਿੱਕਤ ਕੀ ਆ ਰਹੀ ਹੈ ਕਿ ਤੁਸੀਂ ਵੇਖਿਆ ਹੋਣਾ ਸਾਡੀਆਂ ਰਜਿਸਟਰਡ ਯੂਨੀਅਨਸ ਹਨ, ਅਥੋਰਾਈਜ਼ਡ ਹਾਂ, ਕੋਈ ਵੀ ਕਿਤੇ ਜ਼ਰੂਰਤ ਪੈਂਦੀ ਹੈ ਸਰਕਾਰ ਦੇ ਨਾਲ ਖੜ੍ਹੇ ਹੁੰਦੇ ਹਾਂ। ਅਤੇ ਅੱਜ ਸਾਨੂੰ ਜ਼ਰੂਰਤ ਹੈ, ਦੇ ਅਫਿਸਰ ਸਾਹਿਬਾਨਾਂ ਦਾ ਵੀ ਫਰਜ਼ ਬਣਦਾ ਹੈ ਕਿ ਸਾਡੇ ਨਾਲ ਵੀ ਖੜ੍ਹੇ ਹੋਣ, ਅੱਗੇ ਹੁੰਦੇ ਵੀ ਹਨ। ਕਸ਼ਮੀਰ ਯੂਨੀਅਨ ਟੈਰੋਟਰੀ ਦੇ ਵਿੱਚ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੋਣਾ ਚਾਹੀਦਾ, ਕਿਉਂਕਿ ਅੱਜ ਅਗਰ ਸਾਡੀ ਗੱਡੀ 4 ਸਵਾਰੀਆਂ ਖੜ੍ਹਦੀਆਂ, ਖੜ੍ਹੀ ਹੋ ਕੇ ਜਾਂਦੀਆਂ ਅਤੇ ਚਲਾਨ ਹੁੰਦਾ, ਅਤੇ ਅਗਰ ਆਵਾਮ ਦੀ ਆਵਾਜ਼ ਹੈ, ਉਸ ਆਵਾਮ ਦੇ ਵਿੱਚ ਅਸੀਂ ਵੀ ਹਾਂ, ਸਾਰੇ ਹਾਂ, ਸਾਡੇ ਵੀ ਪਰਿਵਾਰ ਹਨ। ਆਵਾਮ ਦੀ ਆਵਾਜ਼ ਏਸੀ ਬੱਸਿਸ ਦੀ ਹੈ, ਏਸੀ ਬੱਸਿਸ ਅਗਰ ਅਸੀਂ ਇਹ ਗੱਡੀਆਂ ਚਲਾ ਰਹੇ ਹਾਂ ਤਾਂ ਅਸੀਂ ਏਸੀ ਬੱਸਿਸ ਵੀ ਚਲਾ ਰਹੇ ਹਾਂ। ਗੌਰਮੈਂਟ ਦੀ ਤਰਫੋਂ ਜਿਹੜੀ ਵੀ ਰਿਕੁਆਇਰਮੈਂਟ ਹੋਏਗੀ, ਅੱਜ ਅਗਰ ਗੌਰਮੈਂਟ ਨੂੰ ਕਿਸੇ ਰੂਰਲ ਜਗ੍ਹਾ 'ਤੇ ਕਿਤੇ ਬਾਰਡਰ ਏਰੀਆ 'ਤੇ ਗੱਡੀ ਜ਼ਰੂਰਤ ਹੁੰਦੀ ਹੈ, ਸਾਨੂੰ ਕਹਿੰਦੇ ਨੇ ਇੱਥੇ 2 ਬੱਸਾਂ ਲਗਾਓ, ਇੱਥੇ 2 ਬੱਸਾਂ ਜ਼ਰੂਰੀ ਹਨ। ਅਗਰ ਅਸੀਂ ਉੱਥੇ ਭੇਜਦੇ ਹਾਂ ਤਾਂ ਅਸੀਂ ਗੱਡੀਆਂ ਨੂੰ ਵੀ ਮੋਡੀਫਾਈ ਕਰ ਸਕਦੇ ਹਾਂ, ਜਿੱਥੇ 40-40 50-50 ਲੱਖ ਦੀ ਗੱਡੀ ਪਾ ਰਹੇ ਹਾਂ ਤਾਂ 5 ਲੱਖ ਦੇ ਏਸੀ ਲਗਾਉਂਦੇ ਹਾਂ, ਸਾਨੂੰ ਕੋਈ ਵੱਡੀ ਮੁਸ਼ਕਲਾਂ ਨਹੀਂ ਹੈ। ਮਗਰ ਕਿਤੇ ਨਾ ਕਿਤੇ ਸਾਨੂੰ ਕੋਨਫੀਡੈਂਸ 'ਚ ਲੈ ਕੇ ਕਰਨਾ ਚਾਹੀਦਾ, ਜਿਸ ਤਰ੍ਹਾਂ ਤੁਸੀਂ ਵੇਖਿਆ ਹੋਏਗਾ ਈ ਰਿਕਸ਼ੇ ਵਾਲਾ ਵੀ ਹੈ, ਉਹ ਵੀ ਇੱਕ ਬੜਾ ਵੱਡਾ ਮੁੱਦਾ ਜਿਹੜਾ ਹੈ, ਉਹ ਵੀ ਅੱਜ ਦੀਪਕਾਮ ਸਾਹਿਬ ਨਾਲ ਗੱਲ ਹੋਈ। ਸੋ ਕੱਲ੍ਹ ਜਿਸ ਟਾਈਮ ਸਾਡੇ ਡਰਾਈਵਰ ਸਾਹਿਬਾਨਾਂ ਨੇ, ਜੇ ਇਹ ਜਿਹੜੀ ਕੱਲ੍ਹ ਦੀ ਬੰਦ ਸੀ, ਇਹ ਜਿਸ ਟਾਈਮ ਕੱਲ੍ਹ ਸਵੇਰੇ GMC ਕਮਿਸ਼ਨਰ ਸਾਹਿਬਾਨ ਨੇ 2 ਰੂਟਾਂ 'ਤੇ RS ਪੂਰਾ ਔਰ ਅਖਨੂਰ, ਜਿਨ੍ਹਾਂ ਦੀ ਸਾਡੇ ਨਾਲ ਹਾਲੇ ਤੱਕ ਬਹਿ ਕੇ ਗੱਲਬਾਤ ਨਹੀਂ ਹੋਈ ਸੀ, ਥੋੜ੍ਹੇ ਦਿਨ ਪਹਿਲੇ RS ਪੂਰੇ ਸਾਡੇ ਪ੍ਰਧਾਨ ਸਾਹਿਬ, ਉਹਨਾਂ ਦੇ ਪਿਤਾ ਜੀ ਐਕਸੀਡੈਂਟਲ ਡੈਥ ਹੋ ਗਈ ਸੀ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਮਿਸ਼ਨਰ ਸਾਹਿਬ ਨੂੰ ਕਿ 13ਵਾਂ ਉਠਾਲਾ ਹੋ ਲੈਣ ਦਿਓ, 13ਵਾਂ ਹੋ ਲੈਣ ਦਿਓ, ਅਸੀਂ ਤੁਹਾਡੇ ਨਾਲ ਬੈਠਾਂਗੇ, ਅਸੀਂ ਇਹ ਵੀ ਤੁਹਾਡੇ ਨਾਲ ਡਿਸਾਈਡ ਕਰਾਂਗੇ ਕਿਸ ਤਰ੍ਹਾਂ ਕੀ ਕਰਨਾ। ਸਿੰਬਲ ਤੱਕ ਅਸੀਂ ਬੱਸਾਂ ਚਲਵਾ ਰਹੇ ਹਾਂ, ਅਸੀਂ ਰੂਟ ਦਿੱਤਾ ਹੰਗਰੀ ਰੂਟ, ਸਿੰਬਲ ਦਾ ਦਿੱਤਾ ਗੱਡੀਆਂ ਚਲਾਓ। ਅਤੇ ਉਹਨਾਂ ਨੂੰ ਕੱਲ੍ਹ ਐਸੀ ਕਿਹੜੀ ਪਰੇਸ਼ਾਨੀ ਆ ਗਈ ਕਿ ਕੱਲ੍ਹ ਉਹਨਾਂ ਨੇ ਫੋਰਸਫੁਲੀ ਅਖਨੂਰ ਔਰ RS ਪੂਰੇ ਦੇ ਵਿੱਚ ਗੱਡੀਆਂ ਚਲਾਉਣ ਦੀ ਕੋਸ਼ਿਸ਼ ਕੀਤੀ। ਹੁਣ ਉਸ ਟਾਈਮ ਡਰਾਈਵਰ ਸਾਹਿਬਾਨਾਂ ਦੇ, ਜਿਸ ਟਾਈਮ ਪ੍ਰਧਾਨ ਸਾਹਿਬਾਨਾਂ ਨੂੰ ਫੋਨ ਆਏ, ਅਸੀਂ ਡਰਾਈਵਰ ਸਾਹਿਬਾਨਾਂ ਨੂੰ ਇੱਕਦਮ ਸਟ੍ਰਿਕਟਲੀ ਇੰਸਟਰਕਸ਼ਨ ਦਿੱਤੀ ਸੀ ਕਿ ਕਿਤੇ ਵੀ ਕੋਈ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ, ਕਿਤੇ ਵੀ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਇਹ ਸਾਡੇ ਡਰਾਈਵਰ ਸਾਹਿਬਾਨਾਂ ਦੀ ਸ਼ਾਬਾਸ਼ੀ ਹੈ ਉਹਨਾਂ ਨੂੰ ਕਿ ਉਹਨਾਂ ਨੇ ਕੱਲ੍ਹ ਗੱਡੀਆਂ ਖੜੀਆਂ ਕਰਨੀਆਂ ਮਨਜ਼ੂਰ ਕੀਤਾ, ਮਗਰ ਝਗੜਾ ਨਹੀਂ ਹੋਣ ਦਿੱਤਾ। ਈ ਬੱਸਿਸ, ਮਤਲਬ ਜਿੱਥੇ 2 ਮੈਟਰੋਲਾਂ ਖੜੀਆਂ ਨੇ, ਉੱਥੇ ਈ ਬੱਸਿਸ ਵਾਲਿਆਂ ਨੇ ਅੱਗੇ ਆ ਕੇ ਟੇਡੀਆਂ ਕਰਕੇ ਲਗਾ ਦਿੱਤੀਆਂ, ਅਤੇ ਉੱਥੇ ਕੀ ਹੋਣਾ ਸੀ? ਕਲੈਸ਼ ਹੋਣਾ ਸੀ, ਝਗੜਾ ਹੋਣਾ ਸੀ, ਲਾਅ ਐਂਡ ਆਰਡਰ ਦੀ ਪ੍ਰੋਬਲਮ ਹੋਣੀ ਸੀ। ਸਾਡੇ ਡਰਾਈਵਰ ਸਾਹਿਬਾਨਾਂ ਨੇ ਦੇਖਿਆ ਕਿ ਇਹ ਨਾ ਹੋਏ ਕਿ ਇਹ ਸਰਕਾਰੀ ਗੱਡੀਆਂ, ਕਿਤੇ ਝਗੜਾ ਹੋਏ, ਸਾਡੀ ਗਲਤੀ ਨਾ ਵੀ ਹੋਏ ਤਾਂ ਵੀ ਕੇਸ ਸਾਡੇ ਉੱਪਰ ਬਣੇਗਾ। ਸੋ ਉਹਨਾਂ ਨੇ ਗੱਡੀਆਂ ਆਪਣੇ ਆਪਣੇ ਸਟੈਂਡਾਂ 'ਤੇ ਖੜੀਆਂ ਕਰ ਦਿੱਤੀਆਂ ਔਰ ਚਾਬੀਆਂ ਆ ਕੇ ਪ੍ਰਧਾਨ ਸਾਹਿਬਾਨਾਂ ਨੂੰ ਦੇ ਦਿੱਤੀਆਂ। ਜਿਸ ਟਾਈਮ ਇਹ ਗੱਲ ਹੋਈ, ਉੱਥੋਂ ਜਿਹੜੀ ਹੈ ਬੰਦ ਦੀ ਕਾਲ ਜਿਹੜੀ ਹੈ ਸਟਾਰਟ ਹੋਈ। ਕਿਉਂਕਿ ਕਦੇ ਵੀ ਤੁਸੀਂ ਮੇਰੇ ਪਹਿਲੇ ਵੀ ਇੰਟਰਵਿਊ ਦੇਖ ਲਿਓ, ਅਸੀਂ ਕਦੇ ਵੀ ਕਿਸੇ ਵੀ ਇਸ਼ੂ ਨੂੰ ਚੁੱਕਦੇ ਹਾਂ, ਅਸੀਂ 10-15 ਦਿਨ ਦਾ ਟਾਈਮ ਦਿੰਦੇ ਹਾਂ, ਤਾਂ ਕਿ ਇਹ ਮੰਦਰਾਂ ਦਾ ਸ਼ਹਿਰ ਹੈ, ਬਾਹਰੋਂ ਬਹੁਤ ਸਾਰੇ ਜਿਹੜੇ ਯਾਤਰੂ ਹਨ ਦਰਸ਼ਨ ਕਰਨ ਆਉਂਦੇ ਹਨ। ਅੱਜ ਕਾਫੀ ਪਰੇਸ਼ਾਨੀ ਹੋਈ ਹੈ ਲੋਕਾਂ ਨੂੰ, ਅਸੀਂ ਵੀ ਦੇਖਿਆ ਕਿ ਸਟੂਡੈਂਟਸ ਦੀ ਸਾਨੂੰ ਕਾਲ ਆ ਰਹੀ ਸੀ, ਅਸੀਂ ਕਿਸ ਤਰ੍ਹਾਂ ਆਈਏ, ਬਸ ਮੇਰਾ ਟ੍ਰੈਫਿਕ ਬਿਲਕੁਲ ਚੱਕਾ ਜਾਮ ਹੈ, ਕਿੱਧਰੋਂ ਸਵਾਰੀ ਕਰਕੇ ਅਸੀਂ ਆਪਣੇ ਮੰਜ਼ਿਲ 'ਤੇ ਪਹੁੰਚੀਏ। ਪਰ ਉੱਧਰ ਹੀ ਅਗਰ ਗੱਲ ਕਰੀਏ, ਅਸੀਂ ਸਵੇਰੇ JMC ਕਮਿਸ਼ਨਰ ਰਾਹੁਲ ਯਾਦਵ ਜੀ ਨਾਲ
ਗੱਲ ਕੀਤੀ, ਉਹਨਾਂ ਨੇ ਕਿਹਾ ਅਸੀਂ ਪੁੱਛਿਆ ਤੁਹਾਡੇ ਕੋਲ ਡੈਪੂਟੇਸ਼ਨ ਆਇਆ ਸੀ, ਉਹਨਾਂ ਨੇ ਕਿਹਾ ਡੈਪੂਟੇਸ਼ਨ ਆਇਆ ਸੀ ਪਰ ਉਹ ਗੱਲ ਕਰਨ ਦੇ ਮੂਡ 'ਚ ਨਹੀਂ ਸਰ, ਉਹਨਾਂ ਨੇ ਸਿਰਫ ਕਿਹਾ ਕਿ ਚਲਾਉਣੀਆਂ ਬੰਦ ਕਰਨੀਆਂ ਬੱਸਾਂ ਇਹ ਨਹੀਂ ਕਰਨੀਆਂ, ਤਾਂ ਉੱਠ ਕੇ ਚੱਲ ਪਏ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਅਗਰ ਰੂਟ 'ਤੇ ਜਿਸ ਤਰ੍ਹਾਂ ਤੁਸੀਂ ਕਿਹਾ ਹੰਗਰੀ ਰੂਟ 'ਤੇ ਅਗਰ ਬੱਸਾਂ ਲਗਾਈਆਂ, ਉਹਨਾਂ ਨੇ ਕਿਹਾ ਲੋਕਾਂ ਦੀ ਕਾਫੀ ਚਿੱਠੀਆਂ ਸਾਡੇ ਕੋਲ ਆਈ ਹੈ ਜਿਹਦੇ ਆਧਾਰ 'ਤੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਅਸੀਂ ਬੱਚਾ ਨੂੰ ਉਤਾਰਨਿਆ ਪਿਆ। ਪਰ ਉਹਨਾਂ ਨੇ ਵੀ ਕਿਹਾ ਕਿ ਗੱਲ ਕਰਨ ਨਾਲ ਹੀ ਗੱਲ ਬਣਦੀ, ਪਰ ਉਹ ਮੂਡ 'ਚ ਨਹੀਂ ਸਨ। ਅਤੇ ਤੁਸੀਂ ਕੀ ਕਹੋਗੇ ਇਹਦੇ 'ਚ? ਹੁਣ ਮੈਨੂੰ ਇਹ ਦੱਸੋ ਰਸ਼ਮੀ ਜੀ, ਅਗਰ ਅਸੀਂ ਉੱਥੇ ਮੂਡ 'ਚ ਨਹੀਂ ਸਨ ਤਾਂ ਡਿਵਕਾਮ ਸਾਹਿਬ ਨਾਲ ਜਾਏ ਕਿਸ ਤਰ੍ਹਾਂ ਮੂਡ 'ਚ ਆ ਗਏ ਹਾਂ, ਤੁਹਾਡੇ ਨਾਲ ਕਿਸ ਤਰ੍ਹਾਂ ਮੂਡ 'ਚ ਬੈਠੇ ਦੇ ਹਾਂ? ਦੇਖੋ ਗੱਲ ਸੁਣਨੀ ਬੜੀ ਸਾਡੀ, ਇਹ ਨਹੀਂ ਹੈ ਕਿ ਪਹਿਲੇ ਨਹੀਂ ਮੀਟਿੰਗ ਹੋਈਆਂ, ਪਹਿਲੇ ਵੀ ਸਾਡੀਆਂ 5 ਮੀਟਿੰਗਾਂ ਹੋਈਆਂ ਜੀਐਮਸੀ ਕਮਿਸ਼ਨਰ ਸਾਹਿਬ ਨਾਲ। ਅਗਰ ਇਹ ਤੁਸੀਂ ਇਸ ਗੱਲ ਤੋਂ ਆਈਡੀਆ ਲਗਾ ਸਕਦੇ ਹੋ ਕਿ ਮੂਡ 'ਚ ਅਸੀਂ ਨਹੀਂ ਸਾਂ ਜਾਂ ਉਹ ਨਹੀਂ ਸਨ ਜਿਹੜਾ ਉਹਨਾਂ ਕੱਲ੍ਹ ਬਗੈਰ ਸਾਡੇ ਨਾਲ ਵਰਤਾ ਕੀਤੇ ਦੇ ਹਾਂ ਜਾਂ ਬਗੈਰ ਸਾਡੇ ਨਾਲ ਕਮਿਊਨੀਕੇਸ਼ਨ ਕਰਨ ਤੋਂ ਬਗੈਰ ਉਹਨਾਂ ਨੇ ਫੋਰਸਫੁਲੀ ਗੱਡੀਆਂ ਲਗਾਉਣ ਦੀ ਕੋਸ਼ਿਸ਼ ਕੀਤੀ? ਚੱਕਾ ਤੁਸੀਂ ਇਸ ਪਾਸੇ ਜਾ, ਇਸ ਗੱਲ ਤੋਂ ਤੁਸੀਂ ਆਈਡੀਆ, ਇਸ ਗੱਲ ਤੋਂ ਤੁਸੀਂ ਪਹਿਲੇ ਇਹ ਆਈਡੀਆ ਲਗਾ ਲਓ ਕਿ ਮੂਡ ਸਾਡਾ ਨਹੀਂ ਸੀ ਜਾਂ ਉਹਨਾਂ ਦਾ ਨਹੀਂ ਸੀ, ਕਿਉਂਕਿ ਫੋਰਸਫੁਲੀ ਉਹਨਾਂ ਨੇ ਕੀਤਾ ਅਸੀਂ ਨਹੀਂ ਕੀਤਾ। ਅਸੀਂ ਅਗਰ 70 ਗੱਡੀਆਂ ਆਈ ਸਨ ਤੇ 60-62 ਗੱਡੀਆਂ ਅਗਰ ਚਲਾਨ ਚੱਲ ਰਹੀਆਂ ਸਨ ਉਹ ਸਾਡੀ ਸਹਿਮਤੀ 'ਤੇ ਕਿਤੇ ਨਾ ਕਿਤੇ ਚੱਲ ਰਹੀਆਂ ਸਨ ਨਾ, ਬਾਕੀ ਦੇ 7-8-10 ਗੱਡੀਆਂ ਹੀ ਰਹਿੰਦੀਆਂ ਸਨ। ਅਤੇ ਫਿਰ ਇਸਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਕੁਛ ਹੋਰ ਸੀ। ਜੋ ਅੱਜ ਅਸੀਂ ਜਿਸ ਟਾਈਮ ਗਏ ਹਾਂ, ਅਸੀਂ ਕੋਈ 22-25 ਬੰਦੇ ਗਏ ਹਾਂ, 22-25 ਪ੍ਰਧਾਨ ਸਾਹਿਬਾਨ ਸਨ, ਉਹਨਾਂ ਨੇ ਆ ਕੇ ਕਾਪੀ ਖੋਲਦਿਆਂ ਹੀ ਸਾਡੀ ਹਲੇ ਮੁਸ਼ਕਲ ਨਾਲ 1.5 ਮਿੰਟ ਗੱਲ ਸੁਣੀ, ਉਹਨੇ ਕਾਪੀ ਬੰਦ ਕਰ ਲਈ। ਯਾਰ ਅਗਲੇ ਬੰਦੇ ਦੀ ਤੁਸੀਂ ਕੀ ਸ਼ਿਕਾਇਤ ਹੈ ਸੁਣ ਲਓ ਨਾ। ਅਸੀਂ ਡਿਵਕਾਮ ਸਾਹਿਬ ਕੋਲ 2.25 ਘੰਟੇ ਬੈਠੇ ਹਾਂ, ਅਸੀਂ ਆਪਣਾ ਗੁਬਾਰ ਕੱਢਿਆ, ਬਲਬਲੇ ਕੱਢੇ ਕਿ ਸਾਡੇ 'ਚ ਇਹ ਪ੍ਰੋਬਲਮ ਹੈ ਸਰ, ਉਹਨਾਂ ਸੁਣੀ, ਫਿਰ ਬਹਿ ਕੇ ਡਿਸਕਸ਼ਨ ਹੋਈ। ਅਸੀਂ ਕਿਹਾ ਜੀ 2 ਡਿਸਪਿਊਟਿਡ ਜਿਹੜੇ ਏ ਐਨ ਉਹਨਾਂ ਨੇ ਉਸੇ ਵਕਤ ਕਰਕੇ ਉੱਥੋਂ ਗੱਡੀਆਂ ਬੈਕ ਕਰਵਾ ਲਈਆਂ, ਮਸਲਾ ਖਤਮ ਹੋ ਗਿਆ। ਅਸੀਂ ਫਿਰ ਸਮਝਾਇਆ ਜੀ ਅਸੀਂ ਇੱਕ ਸਰਵੇ ਕੀਤਾ ਸੀ ਉਹਦੇ ਵਿੱਚ ਇਹ ਮੋਡੀਫਿਕੇਸ਼ਨ ਦੀ ਜ਼ਰੂਰਤ ਹੈ। ਉਹਨਾਂ ਕਿਹਾ ਜੀ ਠੀਕ ਹੈ, ਮੈਨੂੰ ਕੱਲ੍ਹ ਔਰ ਪਰਸੋਂ 2 ਦਿਨਾਂ ਟਾਈਮ ਦਿਓ, ਤਾਂ ਕੋਈ ਚੱਕਾ ਜਾਮ ਨਹੀਂ, ਕੋਈ ਚੱਕਾ ਜਾਮ ਨਹੀਂ ਹੋਏਗਾ, ਕਿਉਂਕਿ ਮੇਨ ਜਿਹੜਾ ਡਿਸਪਿਊਟ ਸੀ ਉਹਨਾਂ ਡਿਸਪਿਊਟ ਖਤਮ ਕੀਤਾ, ਜਿਸ ਕਰਕੇ ਚੱਕਾ ਜਾਮ ਡਰਾਈਵਰ ਸਾਹਿਬਾਨਾਂ ਨੇ ਗੱਡੀਆਂ ਖੜੀਆਂ ਕੀਤੀਆਂ ਸਨ, ਉਹ ਡਿਸਪਿਊਟ ਉਹਨਾਂ ਨੇ ਉਸੇ ਟਾਈਮ ਆਨ ਦਾ ਸਪਾਟ ਖਤਮ ਕਰ ਦਿੱਤਾ ਜੀ। ਉਹਨਾਂ ਨੇ ਡਿਸਪਿਊਟ ਖਤਮ ਕੀਤਾ ਤਾਂ ਹੀ ਚੱਕਾ ਜਾਮ ਦੁਆਰਾ ਖੁੱਲਿਆ। ਹਾਲਾਂਕਿ ਅਸੀਂ ਡਿਵਕਾਮ ਸਾਹਿਬ ਕੋਲ ਜਾਣ ਤੋਂ ਪਹਿਲੇ ਸਾਡੀ ਕੋਰ ਕਮੇਟੀ ਦੀ ਇੱਕ ਮੀਟਿੰਗ ਹੋ ਚੁੱਕੀ ਸੀ, ਸਾਡੇ ਮੈਟਾਡੋਰਾਂ ਦੇ ਜਿਹੜੇ ਚੇਅਰਮੈਨ ਸਾਹਿਬ ਹਨ ਬੈਠੇ ਦੇ ਨਿਰੰਜਨ ਸਿੰਘ ਜੀ, ਸਾਡੀ ਮੀਟਿੰਗ ਹੋ ਚੁੱਕੀ ਸੀ, ਅਸੀਂ ਰੈਜੂਲੇਸ਼ਨ ਪਾ ਚੁੱਕੇ ਦੇ ਸਾਂ। ਅਸੀਂ ਕੱਲ੍ਹ ਜਿਹੜਾ ਚੱਕਾ ਜਾਮ ਹੁੰਦਾ ਨਾ, ਉਹ ਚੱਕਾ ਜਾਮ ਅਸੀਂ ਕੱਲ੍ਹ ਆਉਣ ਵਾਲੇ ਕੱਲ੍ਹ ਦੱਸਣਾ ਸੀ ਕਿ ਚੱਕਾ ਜਾਮ ਕੀ ਹੁੰਦਾ। ਇਹ ਚਲੋ ਧੰਨਵਾਦ ਕਰਾਂਗੇ ਡਿਵਕਾਮ ਸਾਹਿਬ ਦਾ, ਜਿਹੜਾ ਕਿਤੇ ਟਰਾਂਸਪੋਰਟ ਦਾ ਵੀ ਦਰਦ ਰੱਖਦੇ ਹਨ ਅਤੇ ਆਵਾਮ ਦਾ ਵੀ ਦਰਦ ਰੱਖਦੇ ਹਨ। ਜਿਨ੍ਹਾਂ ਨੇ ਆਵਾਮ ਨੂੰ ਵੀ ਪ੍ਰੋਬਲਮ ਨਾ ਹੋਏ ਔਰ ਟਰਾਂਸਪੋਰਟ ਨੂੰ ਵੀ ਪ੍ਰੋਬਲਮ ਨਾ ਹੋਏ, ਉਸ ਲਈ ਬਹਿ ਕੇ ਉਹ ਟੇਬਲ ਟਾਕ ਦੇ ਰਾਹੀਂ ਹੱਲ ਕੱਢਿਆ। ਔਰ ਕੱਲ੍ਹ ਸਾਨੂੰ ਸਵੇਰੇ ਫਿਰ ਬੁਲਾਇਆ, ਉਹਨਾਂ ਨੇ ਕਿਹਾ ਕੱਲ੍ਹ 2 ਮੀਟਿੰਗਾਂ 3 ਮੀਟਿੰਗਾਂ ਜਿੰਨੀਆਂ ਜ਼ਰੂਰਤ ਪਏਗੀ ਅਸੀਂ ਗੱਲਬਾਤ ਕਰਾਂਗੇ, ਕਰਕੇ ਇਸ ਮਸਲੇ ਦਾ ਹੱਲ ਕੱਢਾਂਗੇ। ਜਿਹੜੀ ਤੁਹਾਡੀ ਮੋਡੀਫਿਕੇਸ਼ਨ ਚਾਹੀਦੀ ਹੈ ਉਹ ਮੋਡੀਫਿਕੇਸ਼ਨ ਵੀ ਕਰਾਂਗੇ। ਮਜ਼ਾ ਵੀ ਆਇਆ ਨਾ, ਬੈਠ ਕੇ ਗੱਲ ਕੀਤੀ, ਆਪਣੇ ਵੀ ਬਲਬਲੇ ਕੱਢੇ, ਉਹਨਾਂ ਦੇ ਵੀ ਸੁਣੇ ਦੇ, ਕੋਈ ਵਿਚਲਾ ਰਾਹ ਨਿਕਲਿਆ ਨਾ। ਉਹ ਗੱਲ ਫਿਰ ਉੱਥੇ ਹੀ ਆਉਂਦੀ ਕਿ ਸਵੇਰੇ ਮੂਡ ਦੀ, ਸਵੇਰੇ ਮੈਨੂੰ ਲੱਗਦਾ ਕਿ ਸ਼ਾਇਦ ਕਮਿਸ਼ਨਰ ਸਾਹਿਬ ਦਾ ਮੂਡ ਕਿਤੇ ਹੋਰ ਖਰਾਬ ਸੀ, ਉਹ ਕੱਲ੍ਹ ਦਾ ਅੱਜ ਦਾ ਨਹੀਂ, ਕੱਲ੍ਹ ਦਾ ਹੀ ਖਰਾਬ ਸੀ, ਕਿਉਂਕਿ ਕੱਲ੍ਹ ਉਹਨਾਂ ਨੇ ਫੋਰਸਫੁਲੀ ਜਿਹੜੀਆਂ ਗੱਡੀਆਂ ਭੇਜੀਆਂ। ਦੂਜੀ ਤੁਸੀਂ ਇੱਕ ਗੱਲ ਹੋਰ ਕਹੀ ਸੀ ਕਿ ਆਵਾਮ ਗੱਡੀਆਂ ਮੰਗ ਰਹੀ ਹੈ, ਕਿਉਂਕਿ ਵੀ ਕਰ ਰਹੇ ਹੋਣੇ ਲੋਕ, ਕਮੈਂਟ ਕਰ ਰਹੇ ਹੋਣਗੇ ਇਹ ਬੱਸਾਂ ਕਾਮਨ ਮੈਨਸ ਬੜੀ ਅੱਛੀ ਹੈ, ਕਿਉਂਕਿ ਦੇਖੋ ਸਾਫ਼ ਤੌਰ 'ਤੇ ਲੋਕਾਂ ਨੇ ਇਹ ਵੀ ਕਿਹਾ, ਇਸ ਨਹੀਂ ਕਹਿ ਰਹੇ, ਇਹ ਪਬਲਿਕ ਜਨਤਾ ਕਹਿ ਰਹੀ ਹੈ, ਓਵਰਲੋਡਿੰਗ ਕੰਮ ਹੋ ਰਹੀ ਹੈ, ਓਵਰ ਸਪੀਡਿੰਗ ਕੰਮ ਹੋ ਰਹੀ ਹੈ। ਦੇਖਿਓ ਅੰਦਰ CCTV ਕੈਮਰਾਜ਼ ਲੱਗ ਰਹੇ ਹੈ, ਜਿਸ ਤਰ੍ਹਾਂ ਸਾਡੀ ਬੱਚੀਆਂ ਭੈਣ ਬੇਟੀਆਂ ਨਾਲ ਛੇੜਖਾਨੀ ਹੁੰਦੀ, ਹਰ ਕੋਈ ਤਾਂ ਨਹੀਂ ਕਰਦਾ ਨਾ, ਕਿਤੇ ਕਿਤੇ ਹਾਦਸਾ ਵੀ ਸਾਹਮਣੇ ਆਉਂਦੇ ਨੇ, ਅਤੇ ਉਹ ਹੁੰਦੇ ਪਏ ਉਹਨਾਂ ਦੇ ਬੱਸਾਂ 'ਚ ਗੱਡੀਆਂ 'ਚ ਬੱਚੀਆਂ ਨਾਲ ਬਲਾਤਕਾਰ ਹੋ ਰਹੇ, ਉਹਨਾਂ ਨਾਲ ਛੇੜਖਾਨੀ ਕੀਤੀ ਜਾ ਰਹੀ ਹੈ, ਚੋਰੀਆਂ ਦੇ ਮਾਮਲੇ ਸਾਹਮਣੇ ਆ ਰਹੇ, ਇਹਦੇ 'ਚ CCTV ਕੈਮਰਾਜ਼ ਹੈ, ਟਰੈਕਿੰਗ ਸਿਸਟਮ ਹੈ, ਯਾਨੀ ਸਾਰੀ ਸੁਵਿਧਾ ਨਾਲ ਲੈਸ ਹੈ। ਤਾਂ ਕਹਿੰਦੇ ਕਿ ਜਨਤਾ ਉਸ ਵਜ੍ਹਾ ਨਾਲ ਦੇਖ ਰਹੀ ਹੈ, ਇਹ ਨਹੀਂ ਕਿ ਜਨਤਾ ਕਹਿ ਰਹੀ ਹੈ ਕਿ ਪਹਿਲੀਆਂ ਬੰਦ ਕਰ ਦਿਓ ਅਤੇ ਇਹੀ ਸਾਨੂੰ ਦੇ ਦਿਓ, ਯਾਨੀ ਜਨਤਾ ਦੀ ਜਿਹੜੀ ਰਿਵਿਊਜ਼ ਹਨ ਉਹ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੇ ਜੀ। ਤੁਸੀਂ ਦੱਸਿਆ ਕਿ CCTV ਵਗੈਰਾ ਹੈ ਨਾ,
ਤੁਸੀਂ ਦੇਖਿਆ ਹੋਣਾ ਕਿ ਜਿਸ ਤਰ੍ਹਾਂ ਸਾਡੀ ਗੱਡੀਆਂ ਦੀ ਵਕਤ ਵਕਤ ਅਨੁਸਾਰ ਗਵਰਨਰ ਲਗੇ, ਹੈ ਨਾ, ਬੜੀਆਂ ਮੋਡੀਫਿਕੇਸ਼ਨ ਹੋਈਆਂ। ਕਿਆ ਜਿਸ ਤਰ੍ਹਾਂ ਮੋਟਰ ਵਹੀਕਲ ਡਿਪਾਰਟਮੈਂਟ ਕੋਈ ਐਕਟ ਕਰਦਾ, ਕੋਈ ਚੀਜ਼ ਕਰਦਾ, ਕਿਆ ਉਹ ਇੰਪਲੀਮੈਂਟ ਨਹੀਂ ਹੁੰਦੀ? ਇੰਪਲੀਮੈਂਟ ਨਹੀਂ ਹੋਣ ਵਗੈਰ ਦੇ ਗੱਡੀ ਪਾਸ ਹੀ ਨਹੀਂ ਹੋਏਗੀ, ਪਾਸਿੰਗ ਹੀ ਨਹੀਂ ਹੋਏਗੀ। ਅਤੇ ਕਿਆ ਇਹਨਾਂ ਗੱਡੀਆਂ ਉਹ ਇੰਪਲੀਮੈਂਟੇਸ਼ਨ ਹਰ ਇੱਕ ਚੀਜ਼ ਵਿੱਚ ਹੋ ਸਕਦੀ ਸੀ? ਐਸਾ ਨਹੀਂ ਹੈ ਕਿ ਕਿਸੇ ਨੇ ਕੋਈ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਕਿਹਾ ਕੋਈ ਚੀਜ਼ ਦੀ ਡਿਮਾਂਡ ਰੱਖੀ ਅਤੇ ਉਹ ਡਿਮਾਂਡ ਫੁਲਫਿਲ ਨਹੀਂ ਹੋਈ, ਐਸਾ ਨਹੀਂ ਸੀ। ਇਹ ਠੀਕ ਹੈ, ਸਮਾਰਟ ਸਿਟੀ ਇੱਕ ਪ੍ਰੋਜੈਕਟ ਸੀ, ਅਸੀਂ ਵੀ ਪ੍ਰੋਜੈਕਟ ਦਾ ਵੈਲਕਮ ਕਰਦੇ ਹਾਂ, ਮਗਰ ਐਕਚੁਅਲੀ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਤਹਿਤ ਸਮਾਰਟ ਸਿਟੀ ਦੇ ਵਿੱਚ ਗੱਡੀਆਂ ਚੱਲਣੀਆਂ ਚਾਹੀਦੀਆਂ ਸਨ। ਫਿਰ ਅਗਰ ਇੱਕ ਦੇਖਿਆ ਜਾਏ ਜਾਂ ਈ ਰਿਕਸ਼ੇ ਦੀ ਵੀ ਗੱਲ ਕਰਦੇ ਹਾਂ, ਉਹ ਤੁਸੀਂ ਸਾਰੇ ਹੁਣ ਜਿਸ ਤਰ੍ਹਾਂ ਸੁਣ ਰਹੇ ਸਾਂ ਜੀ ਜੰਮੂ ਤੋਂ ਕਠੂਏ ਚੱਲਣਗੀਆਂ, ਕਠੂਏ ਤੋਂ ਕਟਰੇ ਚੱਲਣਗੀਆਂ, ਮਤਲਬ ਇਹ ਕੀ ਕੀਤਾ ਜਾ ਰਿਹਾ? ਇਹ ਮਤਲਬ ਜਿਹੜਾ ਇਸ ਟਾਈਮ ਟਰਾਂਸਪੋਰਟਰ ਹੈ ਉਸਨੂੰ ਖਤਮ ਕਰਨ ਦੀ ਸ਼ੜਯੰਤਰ ਕੀਤਾ ਜਾ ਰਿਹਾ ਕਿਤੇ ਨਾ ਕਿਤੇ। ਸਾਨੂੰ ਇਹ ਅਸੀਂ ਵੀ ਨਿਰਾਸ਼ ਹੁੰਦੇ ਹਾਂ ਕਿਤੇ ਨਾ ਕਿਤੇ, ਸਾਨੂੰ ਲੱਗਦਾ ਹੈ ਕਿ ਕਿਆ ਟਰਾਂਸਪੋਰਟਰਾਂ ਨੂੰ ਖਤਮ ਕੀਤਾ ਜਾ ਰਿਹਾ? ਕਿਆ ਸਰਕਾਰ ਇਹ ਚਾਹੁੰਦੀ ਹੈ ਕਿ ਹੁਣ ਬਸ ਕੋਈ ਕੁਛ ਨਹੀਂ ਕਰੇਗਾ, ਜੋ ਕਰੇਗੀ? ਨਹੀਂ, ਇਹ ਗਲਤ ਚੀਜ਼ ਹੈ। ਹੁਣ ਤੁਸੀਂ ਦੋ ਦਿਨ ਦਾ ਸਮੇਂ ਦਿੱਤਾ, ਦੋ ਦਿਨ ਬਾਅਦ ਅਸੀਂ ਮੋਡੀਫਿਕੇਸ਼ਨ ਦੇ, ਜਿਹੜੀ ਸਾਡਾ ਡਿਸਪਿਊਟ ਸੀ ਉਹਦੇ ਉਹਨਾਂ ਨੇ ਸਪਾਟ ਤੇ ਖਤਮ ਕਰ ਦਿੱਤਾ, ਜਿਹੜੀ ਮੋਡੀਫਿਕੇਸ਼ਨ ਹੈ ਉਸ ਵਾਸਤੇ ਉਹਨਾਂ ਦੋ ਦਿਨਾਂ ਟਾਈਮ ਮੰਗਿਆ। ਔਰ ਸਾਡਾ ਇੱਕ ਬੜਾ ਵੱਡਾ ਮਸਲਾ ਹੋਰ ਜਿਹੜਾ ਈ ਰਿਕਸ਼ੇ ਦਾ ਮਸਲਾ ਸੀ, ਉਹ ਉਹਨਾਂ ਨੇ ਡਿਵਕਾਮ ਸਾਹਿਬ ਨੇ 7 ਦਿਨਾਂ ਟਾਈਮ ਮੰਗਿਆ ਕਿ 7 ਦਿਨਾਂ ਦੇ ਵਿੱਚ ਉਹ ਜਿਹੜੀ ਇੰਪਲੀਮੈਂਟੇਸ਼ਨ ਹੈ ਉਹ ਕਰਾ ਦਿੱਤੀ ਜਾਏਗੀ। ਜੀ ਧੰਨਵਾਦ ਸਰ। ਇਹ ਤੇ ਹਮਾਰੇ ਸਾਥ ਆਲ ਜੰਮੂ ਐਂਡ ਕਸ਼ਮੀਰ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਕੇ ਚੇਅਰਮੈਨ ਅਜੀਤ ਸਿੰਘ ਜੀ ਨੇ। ਫਿਲਹਾਲ ਇਹਨਾਂ ਨੇ ਕਿਹਾ ਡਿਵਕਾਮ ਜੰਮੂ ਸੇ ਉਨਕੀ ਟੇਬਲ ਟਾਕ ਹੋਈ ਔਰ 2 ਦਿਨ ਕਾ ਉਹਨਾਂ ਨੇ ਸਮੇਂ ਮੰਗਾ ਹੈ। ਫਿਲਹਾਲ ਕੱਲ੍ਹ ਔਰ ਪਰਸੋਂ ਕੀ ਅਗਰ ਬਾਤ ਕਰੇ ਤਾਂ ਕੋਈ ਚੱਕਾ ਜਾਮ ਨਹੀਂ ਹੋਗਾ, ਸੜਕੋਂ ਪਰ ਆਪਕੋ ਗਾੜੀਆਂ ਪਹਿਲੇ ਕੀ ਤਰ੍ਹਾਂ ਦੌੜਤੀ ਮਿਲੇਗੀ। ਅਬ ਦੇਖਣਾ ਇਹ ਕਿ ਕਿਸ ਤਰ੍ਹਾਂ ਸੇ ਡਿਵਕਾਮ ਆਪਣਾ ਭੂਮਿਕਾ ਨਿਭਾਤੇ, ਇੱਕ ਤਰਫ ਟਰਾਂਸਪੋਰਟਰਸ ਹੈ ਉਨਕੀ ਮੰਗੇ ਔਰ ਦੂਸਰੀ ਤਰਫ ਜਨਤਾ ਜੋ ਕਹਿਤੀ ਹੈ, ਜੋ ਸਮਰਥਨ ਕਰ ਰਹੀ ਬਸ ਇਸਕਾ। ਚਲੀਏ, ਇਹ ਤੋਂ ਫਿਲਹਾਲ 2 ਦਿਨ ਕੇ ਬਾਅਦ ਹੀ ਪਤਾ ਚਲੇਗਾ ਕਿਆ ਲੱਗਤਾ ਹੈ ਕਿ ਫਿਰ ਸੇ ਚੱਕਾ ਜਾਮ ਕਰਨੇ ਕੀ ਨੋਬਤ ਆਏਗੀ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਕੀ ਇੰਟਰਵਿਊ ਕੇ ਬਾਅਦ ਇਨਕੇ ਮਸਲੇ ਵੀ ਹੱਲ ਹੋਣਗੇ। ਆਪਾਂ ਕਿਆ ਕਰਨਾ ਇਸ ਵੀਡੀਓ ਕੋ ਦੇਖਕਰ ਆਪਣੇ ਕਮੈਂਟ ਆਪਣੇ ਸੁਝਾਵ ਹਮੇ ਦੀਜੀਏਗਾ, ਇਸ ਵੀਡੀਓ ਕੋ ਜਿਤਨਾ ਹੋ ਸਕੇ ਸ਼ੇਅਰ ਕੀਜੀਏ। ਜੁੜੇ ਰਹੀ ਅਸੀਂ ਹਮਾਰੇ ਸਾਥ ਅਗਲੇ ਅਪਡੇਟ ਕੇ ਲਈ। ਜੈ ਹਿੰਦ, ਜੈ ਭਾਰਤ।